सारे प्रेस तो आए मेरे वीरां दी, मैं बहुत बहुत शुक्रगुजार हाँ कि तुसी बड़े चंगे तरीके नाल दीवान नू कवर किया है और दीवान दी इलेक्शन नू कवर किया है और और जड़ी इलेक्शन सीगी तुसी कोई विरोधी धिर नहीं वेखी, कोई पहली धिर नहीं देखी, सब नू बराबर दा तुसी दिती है, इन्हों जगह दिती है अपने प्रिंट विच ते अपने दूजे च मीडिया विच, सो बड़ा बैलेंस बना के रखे है, थैंक यू सो मच। और अज साड़ी जित हुई है, अज दीवान दी जित हुई है और असी विश्वास दवाने तुहानू कि जिस तरीके नाल साडे मैंबर साहबान ने दोबारा साडे ते विश्वास किया और सैकेंड टाइम सानू जिताया है, इहदे विच कोई टीम नहीं है किसी टीम दी जित्ती हुई है, दीवान दी जित है, असी सारे मैंबर साहबान नू नाल लैके चलांगे और असी वेखांगे कि साडे को जे किसी मैंबर साहबान दी नाराज़गी सीगी तो नाराज़गी असी किस तरह दूर करनी है ये असी दूर करांगे। जे असी कम्युनिकेट नहीं कर सके, असी कहने असी बहुत काम किए दूजी धर गिनती नहीं किया तो कोई ना कोई गुंजाइश रहेगी होगी कम्युनिकेशन की और कम्युनिकेशन बना के रखांगे। दूजी गल ये है कि मैं हमेशा ये कहना कि जिहड़ियां इहो जिहियां संस्थावां होंदियां सोशियो रिलीजियस, इन्हां विच पोलिटिकल पार्टियां का कोई दखलअंदाजी नहीं होनी चाहिए। मैनू एक दुख जरूर आ, मैनू बहुत ज़्यादा दुख आ कि घट्टो घट एक दो पोलिटिकल पार्टियां ने पूरा टिल दा जोर लाया अपना कि वह सानू हरावे, सिर्फ इस करके कि मैं आम आदमी पार्टी ना अटैच हाँ। यह बड़ी शर्मनाक गल है, मैं कदे भी आम आदमी पार्टी का कोई बंदा मैंबर नहीं बनाया, इनफैक्ट मैं पिछले 2 साल च कोई नवा मैंबर नहीं बनाया। मैनू विश्वास सीगा कि साढ़े काम जिहड़े वो बोलणगे और पुराने मैंबर जिन्ने कह गए साढ़े को 490 वह सानू वोट पाउणगे और सच होया, मेरा विश्वास सच्चा निकलिया, मेरा परमात्मा ते विश्वास बहुत ज़्यादा वधिया है। मेरी तुहाडे की भी हाथ जोड़ के बेनती है कि जिहड़े सियासी पार्टियां इंटरफेयर कर दियां इहो जे धार्मिक संस्थावां विच उन्हां नू एक्सपोज करना चाहिए, नंगा करना चाहिए है। एक एक बंदे नू फोन गए ने, हाँ जी मैं ना ला देना जी, अकाली दल दसो, अकाली दल एडी कदों की पार्टी तुरी होण डई है और किहो जिहा लीडर बन के रह गए इहदे, जिहड़े साडे वर्गी संस्था नू जिहड़ी ए पोलिटिकल है। मैं तुहानू पहलां दस्सिया कि भावें मैं किसी पार्टी नाल अटैच्ड हां पर कदे भी कोशिश नहीं की कि मेरी पार्टी का कोई बंदा मैंबर बने या मैं मेरी पार्टी को फायदा होवे। 7 स्कूल पेंदे मेरी कॉन्स्टिट्यूएंसी च जो मैं इलेक्शन लड़िया पिछली, एक बार मैं किसी संस्था जाके नहीं कहा कि मैं वोट पाओ, एक नू नहीं कहा। कदे मैं किसी बच्चे की फालतू फीस रखने लिए कटाने लिए नहीं कहा, कदे मैं किसी टीचर नू नजायज भर्ती नहीं किया क्योंकि इस संस्था नू मैं पॉलिटिक्स अलग रखिया। लेकिन एडे छोटे हो गए ने, बौने हो गए ने लीडर यहोजे स्पेशली अकाली दल दे कि डर गए ने, सामने नहीं आते, पिछों वार करते ने, सो टाइम आने तो इन्होंने वेख लिया जाएगा। लेकिन इन्होंने पूरी कोशिश की है, चलो ना दस देंगे तुम्हें, गांह जाके दस देंगे, गांह जाके दसांगे तुम्हें, चलो अच्छी देखो बड़ी सिंपल जी गल है कि दीवान दे मेन दो मंतव ने वो है सिखी और सिख्या। सो जो मर्जी कह मेरे जो मेरे विरोधी धुर वाले सीगे हुण ते नहीं गए मेरे नाल ने सारे, वो कहिंदे असी सिखी वास्ते नहीं किया, मैं बहुत किया लेकिन मैं इस तो बहुत ज़्यादा करन जावांगा अगे जी। असी रल के टीम पूरा दीवान जिहदे विच असी लोगों नू गुरद्वारा साहब का राह दुबारा दिखाउणा, स्पेशली बच्चों नू और उन्हां नू सिखी नाल जोड़ना। दूजी गल है कि भावें जिनी मर्जी गल करिए असी कॉलेजों की दूजिया की यूनिवर्सिटियां की, पर मेरा मेन मकसद है कि 12वीं जमात तक साडा बच्चा बहुत चंगा पढ़ के निकले, उहदे बाद जिहड़े मर्जी कॉलेज जाए यूनिवर्सिटी जाए वो कामयाब होवे, अंग्रेजी बोलता होवे, वर्ल्ड क्लास सिटीजन बने हो और मैनर्स होण, इस बनने असी बच्चे अपने तोरने ने, उहदे बाद असी कॉलेज यूनिवर्सिटी बनावांगे। मेन दो ने और स्पोर्ट्स वाल साडा पिछे जे ध्यान घट सीगा, असी स्पोर्ट्स वाल भी बहुत ध्यान देना है। हर एक स्कूल दे विच एक मल्टी मोडैलिटी ग्राउंड बनेगी जिहदे च टेनिस, बैडमिंटन
ਔਰ ਦੂਜਾ ਬਾਸਕਟਬਾਲ ਇੱਕੋ ਗੋਲ 'ਚ ਆਪਾਂ ਖੇਡ ਸਕਾਂਗੇ। ਇਹ ਸਾਰਾ ਪਲੈਨ ਕੀਤਾ ਹੋਇਆ ਸੀ। ਅਸੀਂ 3 ਸਵਿਮਿੰਗ ਪੂਲ ਬਣਾ ਜਾ ਰਹੇ ਹਾਂ। ਇੱਕ ਤਾਂ ਸ਼ੁਭਮ ਇਨਕਲੇਵ ਅੰਮ੍ਰਿਤਸਰ ਜਿਹਦੇ ਬਣਿਆ ਹੋਇਆ ਸਵਿਮਿੰਗ ਪੂਲ ਲੇਕਿਨ ਫੰਕਸ਼ਨਲ ਨਹੀਂ ਹੈ, ਉਹਨੂੰ ਵੱਡਾ ਕਰਕੇ 25 ਮੀਟਰ ਦਾ ਕਰਕੇ ਉਹਦਾ ਫਿਲਟਰੇਸ਼ਨ ਪਲਾਂਟ ਲੱਗ ਰਿਹਾ। ਇੱਕ ਅਸੀਂ ਅਨਾਊਂਸ ਕਰਤਾ ਹੁਸ਼ਿਆਰਪੁਰ, ਇੱਕ ਅਸੀਂ ਤਰਨ ਤਾਰਨ ਬਣਾਵਾਂਗੇ। ਸੋ ਇਹ ਤਿੰਨ ਅਕੈਡਮੀਆਂ ਸ਼ੁਰੂ ਕਰਨੀਆਂ ਨੇ, ਹਾਕੀ ਅਕੈਡਮੀ ਅਟਾਰੀ 'ਚ, ਫੁੱਟਬਾਲ ਅਕੈਡਮੀ ਅਜਨਾਲੇ 'ਚ ਔਰ ਬਾਸਕਟਬਾਲ ਅਕੈਡਮੀ ਸਾਡੇ ਮੇਨ ਸਕੂਲ ਦੇ ਵਿੱਚ। ਮੈਨੂੰ ਉੱਡਦੀ ਖਬਰ ਆਈ ਸੀਗੀ ਕਿ ਕੋਈ ਇਹੋ ਜਿਹੀ ਚਿੱਠੀ ਆਈ ਹੈ। ਮੇਰਾ ਖਿਆਲ ਅਸੀਂ ਕੋਈ ਇਹੋ ਜਿਹਾ ਗਲਤ ਕੰਮ ਤਾਂ ਕੀਤਾ ਨਹੀਂ ਕਿ ਸਾਡੇ 'ਚ ਇੰਟਰਫੇਅਰ ਕੀਤਾ ਜਾਵੇ। ਇੱਕ ਸਾਡੀ ਸੰਸਥਾ ਹੈ ਔਰ ਇਹਦੀ ਇਲੈਕਸ਼ਨ ਸੀਗੀ ਜਿਹਦੇ 'ਚ ਮੈਂਬਰਸ ਨੇ ਇਲੈਕਸ਼ਨ ਕਰਵਾਉਣੀ ਹੁੰਦੀ ਹੈ। ਸੋ ਬੜੇ ਸੋਹਣੇ ਤਰੀਕੇ ਨਾਲ ਹੋ ਗਈ ਹੈ, ਕੋਈ ਰੌਲਾ ਨਹੀਂ ਪਿਆ, ਕੋਈ ਗੌਲਾ ਨਹੀਂ ਪਿਆ, ਕਿਸੇ ਨੇ ਕੋਈ ਇਲਜ਼ਾਮ ਨਹੀਂ ਲਗਾਏ, ਕਿਸੇ ਨੂੰ ਡਿਬਾਰ ਨਹੀਂ ਕੀਤਾ, ਕਿਸੇ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ। ਸੋ ਜਿਹੜੇ ਲੋਕਾਂ ਦੇ ਡਰ ਸੀਗੇ ਪਹਿਲਾਂ ਕਿ ਪ੍ਰਧਾਨ ਨੇ ਇਲੈਕਸ਼ਨ ਨਹੀਂ ਕਰਵਾਉਣੀ, ਫਿਰ ਕਹਿੰਦੇ ਲੇਟ ਕਰਾਊਗਾ, ਸਾਡੀ 17 ਨੂੰ ਟਰਮ, ਕੱਲ੍ਹ ਸਾਡੀ ਟਰਮ ਖਤਮ ਹੁੰਦੀ ਹੈ ਔਰ ਅੱਜ ਅਸੀਂ ਇਲੈਕਸ਼ਨ ਕਰਾਤੀ ਹੈ। ਸੋ ਮੇਰਾ ਮੈਂ ਕਹਿਣ ਦਾ ਮਤਲਬ ਹੈ ਕਿ ਅਸੀਂ ਲੋਕਾਂ ਦੇ ਜਿੰਨੇ ਝੂਠ ਸੀਗੇ ਪਰਦਾ ਫਾਸ਼ ਕੀਤਾ ਉਹਨਾਂ ਦੇ, ਔਰ ਮੈਂ ਤੁਹਾਨੂੰ ਵਿਸ਼ਵਾਸ ਹੋਣਾ ਕਿ ਤੁਹਾਡੇ ਨਾਲ ਵੀ ਕਮਿਊਨੀਕੇਸ਼ਨ ਬਰਾਬਰ ਰੱਖਾਂਗੇ ਔਰ ਆਪਣੇ ਮੈਂਬਰ ਸਾਹਿਬ ਨਾਲ ਵੀ ਅਸੀਂ ਕਮਿਊਨੀਕੇਸ਼ਨ ਅੱਗੇ ਤੋਂ ਬਿਲਕੁਲ ਬਰਾਬਰ ਰੱਖਾਂਗੇ। ਐਜੂਕੇਸ਼ਨ ਵਾਸਤੇ ਅਸੀਂ ਆਪਣੀ ਟੀਚਰਸ ਦੀ ਟ੍ਰੇਨਿੰਗ ਕੀਤੀ ਸੀ ਪਹਿਲੀ ਵਾਰ, ਟੋਟਲ ਅਕਰੋਸ ਬੋਰਡ ਸਭ ਦੀ ਟ੍ਰੇਨਿੰਗ ਹੋਈ ਸੀਗੀ, ਗਰਮੀਆਂ 'ਚ ਵੀ ਹੋਈ ਔਰ ਦਸੰਬਰ 'ਚ ਵੀ ਹੋਈ ਹੈ। ਇਹ ਟ੍ਰੇਨਿੰਗ ਲਗਾਤਾਰ ਤਾਂ ਚੱਲੇਗੀ। ਅਸੀਂ ਜਿਹੜੇ ਸਾਡੇ ਟੀਚਰ ਦੀਆਂ ਸੈਲਰੀਜ਼ ਬਹੁਤ ਘੱਟ ਸੀਗੀਆਂ, ਅਸੀਂ ਵਧਾਈਆਂ ਨੇ, ਅਸੀਂ ਹੋਰ ਵਧਾਵਾਂਗੇ ਔਰ ਜਿਹੜੇ ਸਾਡੇ ਟੀਚਰ ਪਰਫੋਰਮ ਘੱਟ ਕਰ ਰਹੇ ਨੇ ਉਹਨਾਂ ਨੂੰ ਅਸੀਂ ਟ੍ਰੇਨਿੰਗ ਜ਼ਬਰਦਸਤ ਤਰੀਕੇ ਨਾਲ ਦਾਂਗੇ। ਬਿਫੋਰ ਵੀ ਸੇ ਥੈਂਕ ਯੂ। ਔਰ ਤੀਜੀ ਗੱਲ, ਇੱਕ ਭਾਅ ਜੀ ਬੁੱਕਸ ਦੀ ਵੀ ਗੱਲ ਕਰਨਾ ਚਾਹੁੰਦਾ ਕਿ ਬੁੱਕਸ ਅਸੀਂ ਵਰਲਡ ਕਲਾਸ ਲਗਾਈਆਂ ਨੇ। ਸਾਡੇ ਕੋਲ ਪਿਛਲੇ ਸਾਲ 148 ਪਬਲਿਸ਼ਰ ਆਏ ਸੀਗੇ ਪਹਿਲੀ ਵਾਰ ਜ਼ਿੰਦਗੀ 'ਚ, ਔਰ ਇਸ ਸਾਲ ਸਾਡੇ ਕੋਲ 180 ਪਬਲਿਸ਼ਰ ਆਏ ਨੇ। ਮੈਂ ਜਾਣ ਕੇ ਬੁੱਕਸ ਨਹੀਂ ਲਗਾਈਆਂ ਕਿ ਮੇਰੇ 'ਤੇ ਇਲਜ਼ਾਮ ਲੱਗਣਾ, ਪੈਸੇ ਲੈ ਗਿਆ। ਹੁਣ ਟੀਮ ਜਿੱਤ ਗਈ ਹੈ, ਟੀਮ ਦੀ ਕਮੇਟੀ ਬਣੇਗੀ, ਕਮੇਟੀ ਖੁਦ ਡਿਸਾਈਡ ਕਰੇਗੀ ਕਿਹੜੀ ਬੁੱਕਸ ਲਗਾਉਣੀ ਆ। ਲੇਕਿਨ ਸਾਡੇ ਕੋਲ ਆਕਸਫੋਰਡ, ਕੇਂਬਰਿਜ ਵਰਗੇ ਪਬਲਿਸ਼ਰ ਸਾਡੇ ਕੋਲ ਆਏ ਨੇ। ਮੈਨੂੰ ਬੜਾ ਮਾਣ ਹੈ, ਬੜੀ ਖੁਸ਼ੀ ਹੈ ਇਸ ਗੱਲ ਦੀ, ਔਰ ਜੋ ਸਾਨੂੰ ਕਨਸੈਸ਼ਨ ਮਿਲਦਾ ਅਸੀਂ ਬੱਚਿਆਂ ਨੂੰ ਪਾਸ ਆਨ ਕਰਦੇ ਹਾਂ। ਆਈ ਵਿਸ਼ ਕਿ ਉਹ ਜਿਸ ਤਰ੍ਹਾਂ ਬਾਹਰ ਬੈਠੇ ਧਰਨੇ ਦੇਣ ਦੇ, ਅੰਦਰ ਬਹਿ ਕੇ ਵੀ ਸਾਡਾ ਕੰਮ ਕਰਦੇ ਮੋਢੇ ਨਾਲ ਮੋਢਾ। ਕਈ ਲੋਕਾਂ 'ਚ ਨੁਕਸ ਹੁੰਦਾ ਹੈ, ਉਹਨਾਂ ਤੁਹਾਡੇ ਨੁਕਸ ਕੱਢੀ ਜਾਣੇ ਆ, ਉਹਨਾਂ ਤੁਹਾਨੂੰ ਪਹਿਲਾਂ ਸਲਾਹ ਨਹੀਂ ਦੇਣੀ। ਜੋ ਤੁਸੀਂ ਕੋਈ ਕੰਮ ਕਰ ਲੈਂਦੇ ਹੋ ਫਿਰ ਉਹਨੇ ਕਹਿਣਾ ਗਲਤ ਕਰ ਗਿਆ, ਤਾਂ ਪਹਿਲਾਂ ਸਲਾਹ ਦੇਣ ਨਾ। ਸੋ ਮੈਂ ਸਾਰੇ ਵੀਰਾਂ ਆਪਣੇ ਰਿਕੁਐਸਟ ਕਰਦਾ, ਜਿਹੜੇ ਮੈਂਬਰ ਸਾਹਿਬਾਨ ਨੇ ਸਾਡੇ, ਕਿ ਸਾਨੂੰ ਪਹਿਲਾਂ ਦੱਸਿਆ ਕਰੋ ਵੀ ਕੀ ਕਰਨਾ ਕੀ ਨਹੀਂ ਕਰਨਾ, ਬਾਅਦ 'ਚ ਬਿਨਾਂ ਗੱਲ ਦੇ ਨੁਕਸ ਨਾ ਕੱਢਿਆ ਕਰੋ। ਗਲਤੀ ਕਰਾਂਗੇ ਜ਼ਰੂਰ ਨੁਕਸ ਕੱਢੋ। ਨਹੀਂ, ਪਿੱਛੇ ਨਹੀਂ ਹੈ, ਜਿੰਨੀ ਸਾਨੂੰ ਸਪੀਡ ਰੱਖਣੀ ਚਾਹੀਦੀ ਸੀਗੀ ਸ਼ਾਇਦ ਅਸੀਂ ਨਹੀਂ ਰੱਖ ਸਕੇ। ਮੈਂ ਤਾਂ ਤੁਹਾਨੂੰ ਕਹਿ ਰਿਹਾ ਅਸੀਂ ਨਹੀਂ ਕਰ ਸਕੇ ਜਿੰਨਾ ਸਾਨੂੰ ਕਰਨਾ ਚਾਹੀਦਾ, ਮੈਂ ਮੰਨ ਰਿਹਾ ਇਸ ਗੱਲ ਨੂੰ। ਲੇਕਿਨ ਤੁਸੀਂ 5 ਸਾਲ 'ਚ ਰਿਜ਼ਲਟ ਵੇਖੋਗੇ, ਤੁਸੀਂ ਕਹੋਗੇ ਸ਼ਾਬਾਸ਼ ਜੀ, ਬੜਾ ਵਧੀਆ ਕੰਮ ਕੀਤਾ ਜੀ। ਮੈਂ ਇੱਕ ਬੇਨਤੀ ਮੈਂ ਮੇਰੇ ਦੇਖੋ, ਸਾਡੇ ਮੈਂਬਰ ਕਾਨਪੁਰ ਨੇ, ਦਿੱਲੀ ਨੇ, ਬੰਬੇ ਨੇ, ਈਵਨ ਦੁਬਈ ਨੇ, ਅਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਸਭ ਨੇ ਟਾਈਮ ਕੱਢ ਕੇ, ਪੈਸੇ ਖਰਚ ਕੇ, ਟਿਕਟਾਂ ਲੈ ਕੇ ਅਤੇ ਸਾਡੇ ਕੋਲ ਆਏ ਨੇ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਆਈ ਵਿਲ ਮੇਕ ਸ਼ੋਰ ਕਿ ਅਸੀਂ ਤੁਹਾਡੇ ਨਾਲ ਇੰਟਰੈਕਟ ਕਰੀਏ ਦੁਬਾਰਾ, ਕਿਉਂਕਿ ਜਿਹੜੇ ਆਊਟ ਆਫ ਸਾਈਟ, ਆਊਟ ਆਫ ਮਾਈਂਡ ਹੋ ਜਾਂਦੇ ਨੇ, ਆਊਟ ਆਫ ਸਾਈਟ, ਆਊਟ ਆਫ ਮਾਈਂਡ ਅਸੀਂ ਅਗਲੇ 5 ਸਾਲ 'ਚ ਨਹੀਂ ਹੋਣ ਦਾਂਗੇ। ਹਾਂਜੀ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਉਹਨਾਂ ਨੂੰ ਬਹੁਤ ਸ਼ਰਮ ਆਉਣੀ ਚਾਹੀਦੀ ਆ। ਮੈਂ ਕਿਸੇ ਪਾਰਟੀ ਦਾ ਨਹੀਂ ਗਾ, ਮੈਂ ਦੀਵਾਨ ਦਾ ਜੇ ਇੱਥੇ, ਜਦੋਂ ਮੈਂ ਦੀਵਾਨ 'ਚ ਆ ਜਾਂਦਾ ਉਦੋਂ ਮੈਂ ਕਿਸੇ ਪਾਰਟੀ ਦਾ ਨਹੀਂ ਹੁੰਦਾ, ਉਦੋਂ ਮੈਂ ਡਾਕਟਰ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਸਿਰਫ ਮੈਂ ਗੁਰੂ ਦਾ ਸਿੱਖ ਹੁੰਦਾ ਉਦੋਂ। ਬੈਲੈਂਸ ਜੇ ਤੁਸੀਂ ਮੇਰੇ ਕੋਲ 2 ਸਾਲ 'ਚ ਤੁਸੀਂ ਮੈਨੂੰ ਮਿਲਦੇ ਰਹਿੰਦੇ ਹੋ, ਮੈਂ ਤੁਹਾਨੂੰ ਸਾਰੀ ਗੱਲਾਂ ਦੱਸੀਆਂ ਕਿ ਮੈਂ ਕੋਈ ਕਿਹਦੀ ਫੀਸ ਨਹੀਂ ਕਟਾਈ, ਨਜਾਇਜ਼ ਕੋਈ ਫਾਲਤੂ ਭਰਤੀ ਨਹੀਂ ਕੀਤੀ, ਆਪਣੇ ਸਕੂਲਾਂ ਜਾ ਕੇ ਵੋਟਾਂ ਨਹੀਂ ਮੰਗੀਆਂ। ਔਰ ਬਿਲਕੁਲ ਮੈਂ ਲੋਕਾਂ ਨੂੰ ਕਿਹਾ ਹੋਇਆ, ਮੇਰੇ ਹਲਕੇ ਦੇ ਲੋਕ ਜਾਣਦੇ ਨੇ, ਇੱਥੇ ਬੈਠੇ ਕਾਫੀ ਸਾਰੇ, ਉਹ ਜਾਣਦੇ ਨੇ ਮੈਂ ਕਿਹਾ ਹੋਇਆ ਕਿ ਦੀਵਾਨ ਅਲੱਗ ਹੈ ਔਰ ਮੇਰੀ ਕੌਨਫੀਡੈਂਸ ਅਲੱਗ ਹੈ। ਸਾਡੇ ਕੋਲ ਮਹਿਲਾ ਉਮੀਦਵਾਰ, ਸਾਡੇ ਕੋਲ ਮਹਿਲਾਵਾਂ ਬਹੁਤ ਘੱਟ ਨੇ, ਇਹ ਸ਼ਰਮ ਵਾਲੀ ਗੱਲ ਹੈ। ਪਰ ਜਿਵੇਂ ਮੈਂ ਕਿਹਾ ਕਿ ਪਿਛਲੇ 2 ਸਾਲ 'ਚ ਮੈਂ ਨਵਾਂ ਮੈਂਬਰ ਬਣਾਇਆ ਹੀ ਕੋਈ ਨਹੀਂ, ਹੁਣ ਬਣਾਵਾਂਗੇ, ਉਹਨਾਂ 'ਚ ਮਹਿਲਾਵਾਂ ਜਾਦੀਆਂ ਲਾਵਾਂਗੇ ਔਰ ਉਹਨਾਂ ਨੂੰ ਪਹਿਲ ਦੇ ਤੌਰ 'ਤੇ ਅਸੀਂ ਕਮੇਟੀਆਂ 'ਚ ਪਾਵਾਂਗੇ ਲੱਗ।